ਪਤਲਾ ਸਰੀਰ ਹੋ ਤੇ ਜਵਾਨ ਕੀ ਉਮਰ ਹੋ ਪਰ ਰਗਾ ਵਿੱਚ ਯਾਰ ਦੇ ਦਲੇਰੀ ਫਿਰ ਜਿਵੇਂ ਉਸ ਮਾਲਕ ਦੇ ਨਾਮ ਦੇ ਸਰੂਰ ਚ ਫਿਰਾਂ ਹਵਾ ਖੋਰੀ ਚ ਤਾਂ ਦੁਨੀਆ ਬਥੇਰੀ ਫੇਰਦੀ सत श्री अकाल नमस्ते आदाब राम राम की हाल चाल ने सारे ठीक ठाक हो गए जे तुसी मेरे चैनल ते आ गए जो चैनल कर दो सबसक्राइब वीडियो लाइक करके शेयर जरूर करो। अज आपां जिहड़े हुण सोंग दे उत्ते रिएक्शन वीडियो लैके आए ना वह सोंग बड़ा वधिया लगा मैनूं। कल पहला टप्पा सुनिया तो मैं सोचा यार आपां इस ते रिएक्शन दिंदे आ। मैं पहलों नहीं इस बाई का सोंग कभी भी सुनिया, पहला सोंग है जिते मैं रिएक्शन देन लगा बाई का। तो यह सोंग हरवी बाई का वा तो सोंग का ना वा पता मैनू। तो वीडियो देखते हैं किदां दा वा की गलबात की है। पहला पैरा मैं सुनिया, मैंने बहुत जबरदस्त लगा वीर दा, बड़े चकमे जे बोलिया। तो चलो फिर आप करते हैं रिएक्शन वीडियो शुरू तो लैके एंड तक जरूर देखियो। जो तुम नहीं सोंग देखा तो लिंक डिस्क्रिप्शन मैं दिता हुआ वा, जाके जरूर चैक करो तो दस्यो सोंग तो कि लगा। चलो फिर आप चलते वीडियो वाले गाना तो दो मिनट का मगर लिरिक्स बहुत घेंट लिखे भाई ने मोना करा मेरी बेबे नू प्यारे मेरे हासे जा तो आए माड़ी माड़ी गल ते ना लोकां नाल लड़ा पता मैनू जाना पैणा सब छड के नी मैं जिंदगी दे नाल बोता मोना करा जिहड़ा कम जो चुकावे मेरे सिर पाप यार। सोंग दे लिरिक्स बहुत प्यारे आ, कहिंदे मैं जिंदगी ना ज़्यादा मोह नहीं करता, मैनू पता सब इत्थे छड के मैं जाना वा ते कीर्तन सोला पढ़ के मैं सोना। बहुत घैंट लिरिक्स लगे यार मैनू बाई दे, सीरीयसली मैं यही चीज़ सुनी ही सोवा नित कीर्तन सोला पढ़ के मतलब जिंदगी ना ज़्यादा मोह ना करा। ये चीज़ा मैनू इन्नियां घैंट लगियां मैं सोचा बाई दे सोंग ते रिएक्शन करदे आ यार पढ़ के देखो इतने कितनी वधिया गल की बाई ने। कहिंदा मैनू मेरी बेबे नू मेरे हासे प्यारे आ, मैं माड़ी माड़ी गल तो हर किसी नाल लड़ाई नहीं करता। इतने बहुत घेंट मैसेज दिता बाई ने कि एवें तुसी हर गल नू हैपर ना हो जा करो सुन के, कई गल्लां प्यार नाल भी निबड़ सकदियां वा, उन्हूं लड़ाई दे मूड च ना लैके जाया करो। माँ प्यो नू अपने पुत हसदे चंगे लगदे आ, ये नहीं कि उजड़े चंगे लगदे आ। इस मैसेज बहुत तगड़ा बाई ने दिता इस सौंग जे गौर ना सुनो, एक एक गल ते बाई दा मैसेज आ, जरूर सुनो चंगी तरह यार। ਜਿਨਾ ਵਨ ਬਾਤਾ ਮੋਹ ਨਾ ਕਰਾਂ ਮੋਹ ਨਾ ਕਰਾਂ ਜਿਵੇਂ ਪਿੰਡਾਂ ਦੇ ਆ ਹੋਂਦ ਮਿੱਟੀ ਅਤੇ ਪਾਣੀ ਦੀ ਸੁੱਤਾ ਉੱਠਾਂ ਜੇ ਆਵਾਜ਼ ਕੰਨੀ ਪਵੇ ਪਾਣੀ ਦੀ ਨੀ ਮੈਂ ਹੀਰ ਖਾ ਕੇ ਹੋਂਦ ਛੱਡੇ ਬੜੀ ਦੇ क्या बात है। बिचे बिचे बाई ने यह भी गल की है कि असं गुरु महाराज का ना भी लेने जो सवेरे मैं उठदा बाबे की बाणी सुन के उठदा जो कन्न च पैंदी आ। बहुत मतलब एक घेंट गल्लां यार, बहुत घेंट गल्लां बाई ने कीतियां सोंग दे यार। सीरीयसली इन्ने घेंट लिरिक्स मैनू नहीं लगता कि कोई बंदा अज के समय के लिखता वा। इन घेंट गल्लां मैसेज भी देते, गल्लां गल्लां दे विच अपने बारे भी ना एक्सप्लेन करता वा, उहदे च बहुत निक्के निक्के मैसेज भी आ। गौर नाल सुनो यार ਕਹਿੰਦਾ ਮੈਂ ਈਰਖਾ ਤੇ ਕ੍ਰੋਧ ਜੋ ਵੀ ਆ ਮਤਲਬ ਲੋਕਾਂ ਤੇ ਸੜਨਾ ਮਚਣਾ ਬੜੀ ਚਿਰ ਦੇ ਮੈਂ ਛੱਡ ਤੇ ਆ, ਹੁਣ ਨਹੀਂ ਮੈਂ ਕਿਸੇ ਨਾਲ ਈਰਖਾ ਭਾਵਨਾ ਰੱਖਦਾ, ਮੈਂ ਆਪਣੇ ਪਿਆਰ ਨਾਲ ਸਾਰਿਆਂ ਨਾਲ ਰਹਿੰਦਾ। ਬਹੁਤ ਘੈਂਟ ਯਾਰ ਯਾਰ, ਆਪੇ ਗਾਣਾ ਦੂਜਾ ਲੱਗ ਜਾਂਦਾ। ਕਹਿੰਦਾ ਮੈਂ ਕੰਮ ਉਹ ਕਦੀ ਵੀ ਭੁੱਲ ਕੇ ਨਹੀਂ ਕਰਦਾ ਜਿਹੜੇ ਦਾ ਮੈਨੂੰ ਸਿਰ ਝੁਕਾਉਣਾ ਪੈ ਜਾਏ ਕਿਤੇ। ਅਤੇ ਵੇਖ ਲਓ ਕਿੰਨੀ ਘੈਂਟ ਗੱਲ ਹੈ ਕਿ ਉਹ ਕੰਮ ਕਦੀ ਵੀ ਨਾ ਤੁਸੀਂ ਵੀ ਨਾ ਕਦੀ ਕਰੋ ਜ਼ਿੰਦਗੀ 'ਚ ਜਿਹਦੇ ਨਾਲ ਤੁਹਾਡੇ ਮਾਂ ਪਿਓ ਦਾ ਜਾਂ ਤੁਹਾਨੂੰ ਸਿਰ ਝੁਕਾਉਣਾ ਪਵੇ। ਭੁੱਖ ਨਾ ਕੋਈ ਜਿਹੜੇ ਮੰਗਦੇ ਸੀ ਯਾਰ ਦੀ ਜੋ ਸੁੱਖ ਨਾ ਕੋਈ ਬਸ ਇੱਕ ਦੁੱਖ ਸੱਟਾਂ ਵੱਜੀਆਂ ਰਹੇ ਦਿਲ 'ਤੇ ਉਂਝ ਫਿਜ਼ੀਕਲੀ ਗੱਭਰੂ ਨੂੰ ਭੁੱਖ ਨਾ ਕੋਈ ਤੈਨੂੰ ਪੱਥਰ 'ਤੇ ਮਾਰੀ ਹੋਈ।
ਕਹਿੰਦਾ ਇੱਕ ਦੋ ਸੱਟਾਂ ਵੱਜੀਆਂ ਮਗਰ ਕੋਈ ਇਹ ਨਹੀਂ ਕਿ ਬਹੁਤ ਤਗੜੀ ਸੱਟ ਲੱਗੀ ਆ ਕਿ ਮੈਂ ਉਹਦਾ ਦੁੱਖ ਮਨਾਉਂਦਾ। ਕਹਿੰਦਾ ਨਹੀਂ, ਮੈਨੂੰ ਕੋਈ ਕਹਿੰਦਾ ਇਹ ਨਹੀਂ ਆ ਕਿ ਮੈਂ ਆਪਣੇ ਵਿਊਜ਼ ਵਧਾਵਾਂ ਪੈਸੇ ਦੇ ਕੇ, ਕੁਝ ਨਹੀਂ ਕਹਿੰਦਾ, ਇੱਕ ਆਪਣੀ ਮੈਂ ਸੋਚ ਲਿਖ ਰਿਹਾ। ਬਹੁਤ ਘੈਂਟ ਦਿਲ ਵਿੱਚ ਰੱਖੀ ਸੀ ਮੈਂ ਡਰਾਂ ਰੱਬ ਕੋਲੋਂ ਯੂਜ਼ ਤੇ ਥਰਾਓ ਨਾ ਕਰਾਂ ਜ਼ਿੰਦਗੀ ਨਾ ਬਹੁਤਾ ਬਹੁਤਾ ਮੋਹ ਨਾ ਕਰਾਂ ਕੰਮ ਜੋ ਚੁਕਾਏ ਮੇਰੇ ਸਿਰ ਪਾਵਧਾਨੀ ਮੈਂ ਭੁੱਲ ਕੇ ਰਕਾਨੇ ਕਦੇ ਕੋ ਨਾ ਕਰਾਂ। ਬਹੁਤ ਘੈਂਟ ਬਾਈ ਤੇਰੀ ਲਿਖਤ, ਬਹੁਤ ਘੈਂਟ ਯਾਰ। ਸਰੀਰ ਹੋ ਤੇ ਜਵਾਂ ਕੀ ਉਮਰ ਹੋ ਪਰ ਰਗਾਂ ਵਿੱਚ ਯਾਰ ਦੇ ਦਲੇਰੀ ਫਿਰ ਜਿਵੇਂ ਉਸ ਮਾਲਕ ਦੇ ਨਾਮ ਦੇ ਸਰੂਰ ਚ ਫਿਰਾਂ ਹਵਾ ਖੋਰੀ ਚ ਤਾਂ ਦੁਨੀਆ ਬਥੇਰੀ ਫਿਰਦੀ। ਕੀ ਬਾਤ ਹੈ, ਕਹਿੰਦਾ ਸਰੀਰ ਦਾ ਪਤਲਾ ਵਾਂ ਮਗਰ ਜ਼ਿੰਦਗੀ ਚ ਸੁਲਝਿਆ ਬੜਾ ਵਾ, ਉਸ ਮਾਲਕ ਦੀ ਮਿਹਰ ਆ, ਉਹਦੀ ਰਜ਼ਾ ਚ ਮੈਂ ਰਹਿੰਦਾ ਵਾਂ। ਕੀ ਬਾਤ ਹੈ ਯਾਰ, ਇੰਨੇ ਘੈਂਟ ਲਿਰਿਕਸ ਬਾਈ ਤੇਰੇ ਯਾਰ, ਸੱਚੀ ਯਾਰ ਬਹੁਤ ਘੈਂਟ ਬਾਈ। ਬਥੇਰੀ ਫਿਰਦੀ ਦੇਖੋ ਕਿੰਨੀ ਵਧੀਆ ਗੱਲ ਕੀਤੀ। ਕਹਿੰਦਾ ਆਉਣ ਵਾਲੇ ਕੱਲ ਦਾ ਕਿਸੇ ਦਾ ਨਹੀਂ ਪਤਾ, ਇਸੇ ਕਰਕੇ ਜ਼ਿੰਦਗੀ ਚ ਕਾਹਦਾ ਮਾਣ ਕਾਹਦਾ ਹੰਕਾਰ। ਤੇਰੇ ਆਉਣ ਵਾਲੇ ਕੱਲ ਦਾ ਤੇ ਤੈਨੂੰ ਪਤਾ ਨਹੀਂ ਕੀ ਹੋਣਾ ਤੇਰੇ ਨਾਲ, ਤੇ ਦੁਨੀਆ ਕਹਿੰਦਾ ਕਲੈਪ ਨਾ ਨੀ, ਦੁਨੀਆ ਮਤਲਬ ਇੱਕ ਟਾਈਲੈਂਟ ਨਾਲ ਚੱਲਦੀ। ਜੇ ਤੇਰੇ ਕੋਲ ਟਾਈਲੈਂਟ ਹੈ ਤੂੰ ਬਹੁਤ ਕੁਛ ਕਰ ਸਕਦਾ, ਫਿਰ ਤੈਨੂੰ ਕਿਸੇ ਦੀ ਲੋੜ ਨਹੀਂ, ਤੂੰ ਇਕੱਲਾ ਹੀ ਬਹੁਤ ਕੁਛ ਕਰ ਸਕਦਾ। ਪਲੇਟਫਾਰਮ ਅੱਜ ਕੱਲ੍ਹ ਵਾਧੂ ਆ, ਬਸ ਤੇਰੇ ਕੋਲ ਟਾਈਲੈਂਟ ਹੋਣਾ ਚਾਹੀਦਾ। ਸਹੀ ਗੱਲ ਬਾਈ, ਬਾਈ ਨੇ ਵੀਡੀਓ ਤੇ ਬਹੁਤ ਬਹੁਤ ਘੈਂਟ ਬਣਾਈ ਯਾਰ। ਹਾਂਜੀ ਇਹ ਸੀਗਾ ਜੀ ਸੌਂਗ ਪਤਾ ਮੈਨੂੰ, ਬਹੁਤ ਪਿਆਰਾ ਸੌਂਗ ਸੀ। ਬਾਈ ਨੇ ਲਿਰਿਕਸ ਬਹੁਤ ਘੈਂਟ ਲਿਖੇ, ਬਹੁਤ ਸੋਹਣੇ ਸੋਹਣੇ ਮੈਸੇਜ ਦਿੱਤੇ ਵਿੱਚ। ਦੇਖੋ ਸੌਂਗ ਨੂੰ ਜੇ ਇੱਕ ਬੜੇ ਤੁਸੀਂ ਪਿਆਰ ਨਾਲ ਸੁਣੋਗੇ ਨਾ, ਉਹਦੇ 'ਚ ਤੁਹਾਨੂੰ ਮੈਸੇਜ ਦਿਖੂਗਾ ਸੌਂਗ ਦੇ 'ਚ, ਉਹ ਬਾਈ ਨੇ ਦੇਣੇ ਕੀਤੇ ਆ ਸੌਂਗ ਦੇ 'ਚ। ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਜਾ ਕੇ ਜ਼ਰੂਰ ਸੁਣੋ। ਬਹੁਤ ਘੈਂਟ ਬਾਈ ਨੇ ਗੱਲਾਂ ਕੀਤੀਆਂ ਸੌਂਗ ਦੇ 'ਚ ਜੋ ਮੈਨੂੰ ਪਰਸਨਲੀ ਬਹੁਤ ਪਸੰਦ ਆਈਆਂ। ਹਮੇਸ਼ਾ ਮਾਂ ਪਿਓ ਦਾ ਕਹਿਣਾ ਮੰਨੋ, ਜਿੱਦਾਂ ਉਹ ਗੱਲ ਕਹਿੰਦੇ ਕਿ ਮੇਰੇ ਮਾਂ ਪਿਓ ਦੀ ਜਿਹੜਾ ਉਹਨਾਂ ਨੂੰ ਹੱਸਦਾ ਮੈਂ ਚੰਗਾ ਲੱਗਦਾ, ਅਤੇ ਮੈਂ ਇਹੋ ਜਿਹਾ ਕੰਮ ਕੋਈ ਨਹੀਂ ਕਰਦਾ ਕਿ ਜਿਹਦੇ ਨਾਲ ਮੇਰੇ ਮਾਂ ਪਿਓ ਦਾ ਹਾਸਾ ਰੁਕੇ। ਇਸ ਕਰਕੇ ਜ਼ਿੰਦਗੀ 'ਚ ਤੁਸੀਂ ਵੀ ਮਾਂ ਪਿਓ ਬਾਰੇ ਇੱਦਾਂ ਹੀ ਸੋਚਿਆ ਕਰੋ ਕਿ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ। ਅੱਜ ਮੈਂ ਅੱਜ ਦੀ ਇੱਕ ਗੱਲ ਗੁਰਦਾਸਪੁਰ ਦੀ ਵੇਖ ਰਿਹਾ ਸੀ, ਉੱਥੇ ਵੱਟ ਪਿੱਛੇ ਲੜ ਕੇ ਗੋਲੀ ਮਾਰਤੀ ਕਿਸੇ ਨੇ। ਦੱਸੋ ਕੀ ਗੱਲ, ਇੱਕ ਵੱਟ ਦੇ ਮਗਰ ਤੁਸੀਂ ਬੰਦੇ ਦੀ ਜਾਨ ਲੈ ਲਈ, ਵੱਟ ਜ਼ਿਆਦਾ ਮਹਿੰਗੀ ਸੀ ਜਾਨ ਦੇ ਨਾਲ। ਦੇਖ ਲਓ ਆਪਾਂ ਜਾਨ ਕਿਸੇ ਦੀ ਇੰਨੀ ਨੋਰਮਲੀ ਸਮਝ ਲਈ ਆ ਕਿ ਜਿੱਦਾਂ ਉਹ ਬੰਦੇ ਨੇ ਤਾਂ ਫਿਰ ਉੱਠ ਕੇ ਆ ਜਾਣਾ, ਵੱਟ ਤਾਂ ਫਿਰ ਬੱਜ ਜੂਗੀ ਯਾਰ, ਪੈਲੀ ਫਿਰ ਬਣ ਜੂਗੀ, ਮਗਰ ਕਿਸੇ ਦੀ ਜਾਨ ਤਾਂ ਨਾ ਲਓ। ਲੜਾਈਆਂ ਹੁੰਦੀਆਂ ਵਾ, ਮਗਰ ਉਹ ਲੜਾਈ ਨੂੰ ਪਿਆਰ ਨਾਲ ਨਿਬੇੜੋ। ਇਹ ਥੋੜ੍ਹਾ ਤੁਸੀਂ ਅਸਲ ਚਲਾ ਕੇ ਕਿਸੇ ਦੀ ਜਾਨ ਲੈ ਲਓ ਗੋਲੀ ਮਾਰ ਕੇ, ਉਹ ਚੀਜ਼ਾਂ ਨਹੀਂ ਯਾਰ। ਇਹਦੇ ਨਾਲ ਮਾਂ ਪਿਓ ਨੂੰ ਬਹੁਤ ਦੁੱਖ ਲੱਗਾ ਹੋਊਗਾ। ਦੇਖੋ ਇੱਕ ਤਾਂ ਤੁਸੀਂ ਆਪਣੇ ਆਪ ਨੂੰ ਜੇਲ੍ਹ 'ਚ ਪਾਲਿਆ ਹੁਣ, ਦੂਜਾ ਉਸ ਜਿਹੜਾ ਮਰਿਆ ਉਹਦਾ ਮਾਂ ਬਾਪ ਵਿਚਾਰਾ ਕਿੰਨਾ ਦੁਖੀ ਹੋਊਗਾ। ਇੱਕ ਵੱਟ ਪਿੱਛੇ ਨਾ ਤੁਹਾਡੀ ਵੱਟ ਬਣ ਪਈ ਨਾ ਉਹਦੀ ਬਣ ਪਈ, ਦੋਵੇਂ ਖਤਰੇ 'ਚ ਪਾਲੇ ਤੁਸੀਂ। ਇਸ ਕਰਕੇ ਕੰਮ ਉਹ ਕਰੋ ਜਿਹੜਾ ਜ਼ਿੰਦਗੀ 'ਚ ਤੁਹਾਨੂੰ ਸੋਭਾ ਦੇਵੇ, ਉਹ ਨਾ ਕਰੋ ਕਿ ਜਿਹੜਾ ਤੁਹਾਨੂੰ ਜ਼ਿੰਦਗੀ 'ਚ ਕਦੀ ਭੰਡੇ। ਅਤੇ ਦੱਸਿਓ ਤੁਹਾਨੂੰ ਇਹ ਸੌਂਗ ਕਿੱਦਾਂ ਲੱਗਾ, ਮੈਨੂੰ ਬਹੁਤ ਪਿਆਰਾ ਲੱਗਾ। ਅਤੇ ਮਿਲਾਂਗੇ ਜਲਦੀ ਨੈਕਸਟ ਵੀਡੀਓ 'ਚ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।